सवाल आउंदे सी ना भी सानू इत्थों दे बेनीफिट जो बच्चों नूं मिलदे आ जां एजुकेशन बेनीफिट। देखो 12वीं तक पूरे एजुकेशन फ्री है ना जी, ਜਿਹੜੇ ਪਬਲਿਕ ਸਕੂਲਸ ਨੇ ਹਨਾ। ਦੈਨ ਬੱਚਿਆਂ ਤੇ ਵੀ ਬੋਝ ਆਉਂਦਾ, ਉਹਨਾਂ ਨੂੰ ਲੋਨ ਲੈਣੇ ਪੈਂਦੇ ਨੇ ਹਨਾ। ਬਿਲਕੁਲ। ਸੋ ਇਹ ਜਿਹੜਾ ਐਜੂਕੇਸ਼ਨ ਪਲਾਨ ਹੈਗਾ, ਇਟ ਇਜ਼ ਅ ਵੇ ਵੀ ਆਪਾਂ ਆਪਦੇ ਬੱਚਿਆਂ ਦੇ ਫਿਊਚਰ ਲਈ, ਐਜੂਕੇਸ਼ਨ ਲਈ ਆਪਾਂ ਬੈਟਰ ਪਲੈਨਿੰਗ ਕਰ ਸਕੀਏ ਹਨਾ। सत श्री अकाल जी सारिਆਂ ਨੂੰ पेंडू कनेक्शन चैनल देखने वाले सारे सज्जन मित्रों ਨੂੰ प्यार भरी सत श्री अकाल। मैं ਤੁਹਾਡਾ अपना मिंटू समाग क्योंकि बहुत ਤੁਹਾਡੇ सवाल आउंदे सी ना भी सानू इत्थों दे बेनीफिट जो बच्चों ਨੂੰ मिलदे आ जां एजुकेशन बेनीफिट ਜਾਂ बाकी गल्लां बातां। सो मैं भी वीडियो बना सकदा ਸੀ ना इंटरनेट तो पढ़ के, पर वो गल नहीं बननी सी। सो आपां एक्सपर्ट ਨੂੰ ਲਿਆਉਣਾ ਚਾਹੁੰਦੇ ਸੀ ਵੀ ਆਪਾਂ ਨੂੰ ਪ੍ਰੋਪਰ ਤਰੀਕੇ ਨਾਲ ਦੱਸ ਸਕੇ। ਨਾਲ ਜੀ ਐਕਸਪਰਟ ਆਏ ਨੇ ਰਮਨ ਗਰੇਵਾਲ, ਥੈਂਕ ਯੂ ਸੋ ਮਚ ਜੀ। ਥੈਂਕ ਯੂ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਜੀ। ਤੇ ਇਹ ਦੱਸਣਗੇ ਆਪਾਂ ਨੂੰ ਸਾਰਾ ਕੁਝ ਅੱਜ। ਐਕਸਪਰਟ ਨੇ ਪੂਰੇ, ਇਹਨਾਂ ਦਾ ਆਪਣਾ ਆਫਿਸ ਆ। ਅਸੀਂ ਬੈਠੇ ਹਾਂ ਇੱਥੇ ਅੱਜ, ਖੁੱਲ੍ਹ ਕੇ ਗੱਲਬਾਤ ਕਰਾਂਗੇ ਐਜੂਕੇਸ਼ਨ ਬੈਨੀਫਿਟ ਤੇ RESP ਤੇ ਡਿਸੇਬਿਲਟੀ ਤੇ ਆਪਣੇ ਜਿਹੜੇ ਸਾਰੇ ਬਾਕੀ ਸਾਰੇ ਨੇ, ਸਾਰੇ ਅੱਜ ਕਵਰ ਕਰ ਲੈਣੇ ਆਪਾਂ। ਸੋ ਸਭ ਤੋਂ ਪਹਿਲਾਂ ਸ਼ੁਰੂ ਕਰਦੇ ਹਾਂ ਜੀ ਆਪਾਂ, ਜਿਹੜਾ ਬੱਚਾ ਇੱਥੇ ਹੁੰਦਾ ਐਜੂਕੇਸ਼ਨ ਪਲਾਨ ਬਾਰੇ, ਉਹਦੇ ਬਾਰੇ ਸਾਨੂੰ ਦੱਸ ਦਿਓ ਮਾੜਾ ਜਿਹਾ। ਹਾਂਜੀ, ਸਾਰਿਆਂ ਨਾਲੋਂ ਪਹਿਲਾਂ ਤਾਂ ਸਤਿ ਸ਼੍ਰੀ ਅਕਾਲ ਤੁਹਾਡੇ ਸਾਰੇ ਵਿਊਅਰਸ ਨੂੰ। ਮੈਂ ਤੁਹਾਨੂੰ ਥੈਂਕ ਯੂ ਕਰਨਾ ਚਾਹੁੰਦੀ ਹਾਂ ਨਾ, ਥਰੂ ਯੂ ਤੇ ਅਸੀਂ ਕਿੰਨੇ ਜਣਿਆਂ ਨੂੰ ਰੀਚ ਕਰ ਲੈਣਾ ਨਾ। ਤੁਹਾਡੇ ਵਿਊਅਰਸ ਦਾ ਥੈਂਕ ਯੂ ਜਿਨ੍ਹਾਂ ਨੇ ਟਾਈਮ ਕੱਢ ਕੇ ਸਾਨੂੰ ਸੁਣਨਾ ਹੈ ਨਾ। ਬਟ ਥੈਂਕ ਯੂ ਫॉर ਬ੍ਰਿੰਗਿੰਗ ਦਿਸ ਅਪ, ਕਿਉਂਕਿ ਮੇਰੇ ਆਪਦੇ ਮਨ 'ਚ ਸੀਗਾ ਕਿ ਅਸੀਂ ਅਵੇਅਰਨੈਸ ਲੋਕਾਂ ਤੱਕ ਲੈ ਕੇ ਮੈਂ ਪਹਿਲਾਂ ਇੱਕ ਗੱਲ ਦੱਸਦਾ ਵੀ ਪੇਡ ਨਹੀਂ ਹੈਗੀ ਵੀਡੀਓ, ਭੈਣ ਨਾਲ ਘਰ ਬਣਿਆ ਆਪਣਾ। ਮੈਂ ਚਾਹੁੰਦਾ ਸੀ ਅਵੇਅਰਨੈਸ ਆਵੇ ਲੋਕਾਂ 'ਚ, ਹਨਾ। ਕਿਤੇ ਨਾ ਹੋਵੇ ਪੈਸੇ ਦੇ ਕੇ ਹਨਾ ਗੱਲਬਾਤ ਕਰਦੇ ਆ, ਨਹੀਂ ਇਦਾਂ ਦਾ ਕੁਝ ਨਹੀਂ ਹੈਗਾ, ਇਦਾਂ ਦਾ ਕੁਝ ਨਹੀਂ ਹੈਗਾ ਜੀ। ਤਾਂ ਸੋ ਮੈਂ ਵੀ ਚਾਹੁੰਦੀ ਸੀ ਕਿ ਲੋਕਾਂ ਤੱਕ ਅਵੇਅਰਨੈਸ ਪਹੁੰਚੇ ਨਾ ਜੀ ਐਜੂਕੇਸ਼ਨ ਪਲਾਨ, ਬਿਕਾਜ਼ ਆਪਾਂ ਬਹੁਤ ਐਡ ਸੁਣਦੇ ਹਾਂ ਨਾ। ਜਦੋਂ ਪਹਿਲਾਂ ਮੈਨੂੰ ਵੀ ਬਹੁਤ ਕਨਫਿਊਜ਼ਨ ਹੁੰਦੀ ਸੀ ਨਾ, ਜਦੋਂ ਮੈਂ ਅਵੇਅਰ ਨਹੀਂ ਸੀ ਤੇ ਮੈਂ ਓਬਵੀਅਸਲੀ ਜਦ ਤੱਕ ਮੈਨੂੰ ਨੌਲੇਜ ਨਹੀਂ ਸੀ ਇਸ ਟੌਪਿਕ ਬਾਰੇ ਹਨਾ। ਤੇ ਜਿਹੜਾ ਐਜੂਕੇਸ਼ਨ, ਦੇਖੋ ਤੁਸੀਂ ਵੀ ਗੁਰਪ੍ਰਕਾਸ਼ ਤੁਸੀਂ ਸਟੂਡੈਂਟ ਆਏ ਹੋ ਹਨਾ ਉਰੇ, ਤਾਂ ਆਪਾਂ ਕਿੰਨੀਆਂ ਫੀਸਾਂ ਭਰ ਕੇ ਰਾਈਟ ਆਪਾਂ ਨੂੰ ਪੇਰੈਂਟਸ ਉਰੇ ਭੇਜਦੇ ਨੇ ਹਨਾ। ਤਾਂ ਜਿਹੜੀ ਆਪਣੀ ਕਮਿਊਨਿਟੀ ਆ, ਆਪਾਂ ਬੱਚਿਆਂ ਬਾਰੇ ਬਹੁਤ ਸੋਚਦੇ ਹਾਂ ਹਨਾ। ਤੇ ਸੋ ਉਰੇ ਵੀ ਆਪਾਂ ਨੂੰ ਹੁਣ ਆਲ ਦਾ ਟਾਈਮ ਐਸ ਸੂਨ ਐਜ਼ ਆਪਣਾ ਕੋਈ ਵੀ ਬੱਚਾ ਬੋਰਨ ਹੁੰਦਾ ਹਨਾ, ਆਪਾਂ ਕਹਿੰਦੇ ਵੀ ਬੱਚੇ ਦੇ ਫਿਊਚਰ ਲਈ ਆਪਾਂ ਕੀ ਕਰੀਏ ਹਨਾ। ਆਪਾਂ ਦਿਨ ਰਾਤ ਸਾਰੇ ਮਿਹਨਤ ਕਰਦੇ ਹਨਾ। ਸੋ ਮੈਨੂੰ ਲੱਗਦਾ ਕਿ ਆਪਾਂ ਉਰੇ ਆ ਕੇ ਜਿਹੜੀਆਂ ਸਟਰਗਲਸ ਦੇਖੀਆਂ ਨੇ, ਆਪ ਕੀਤੀਆਂ ਨੇ ਹਨਾ, ਐਂਡ ਵੀ ਵਾਂਟ ਜਿਹੜੇ ਆਪਣੇ ਆਰ ਕਿਡਸ ਹੈ ਨਾ ਟੂ ਹੈਵ ਅ ਬੈਟਰ ਫਿਊਚਰ ਇਨ ਦਿਸ ਕੰਟਰੀ ਹੈ ਨਾ। ਤੇ ਦ ਵਨ ਵੇ ਫॉर them ਹੈ ਨਾ ਹੈਗੀ ਹੈ ਬੈਟਰ ਫਿਊਚਰ ਲਈ ਹੈਗਾ ਕਿ ਐਜੂਕੇਸ਼ਨ ਹੈ ਨਾ। ਸੋ ਦੈਟ ਉਹਨਾਂ ਨੂੰ ਬੈਟਰ ਐਜੂਕੇਸ਼ਨ ਦੇਈਏ ਆਪਾਂ ਹੈ ਨਾ। ਦੇਖੋ 12ਵੀਂ ਤੱਕ ਪੂਰੇ ਐਜੂਕੇਸ਼ਨ ਫ੍ਰੀ ਆ ਹੈ ਨਾ ਜੀ, ਜਿਹੜੇ ਪਬਲਿਕ ਸਕੂਲਸ ਨੇ ਹੈ ਨਾ। ਸੋ ਉਹਦਾ ਕੋਈ ਬੋਝ ਨਹੀਂ ਹੈਗਾ ਪੇਰੈਂਟਸ ਤੇ, ਠੀਕ ਹੈ ਜੀ। ਬਟ ਯੂਨੀਵਰਸਿਟੀ ਐਜੂਕੇਸ਼ਨ ਇਜ਼ ਵੈਰੀ ਐਕਸਪੈਂਸਿਵ, ਉਹ ਬਹੁਤ ਮਹਿੰਗੀ ਹੈਗੀ ਐਜੂਕੇਸ਼ਨ ਹੈ ਨਾ। ਤੇ ਉਹ ਫਿਰ ਇੱਕਦਮ ਪੇਰੈਂਟਸ ਤੇ ਭਾਰ ਪੈਂਦਾ ਹੈ ਨਾ। ਸੋ ਜੇ ਆਪਾਂ ਪ੍ਰੋਪਰ ਪਲੈਨਿੰਗ ਨਹੀਂ ਕਰਦੇ ਹੈਗੇ ਐਜੂਕੇਸ਼ਨ ਦੇ ਲਈ ਹੈ ਨਾ, ਸੋ ਦੈਨ ਬੱਚਿਆਂ ਤੇ ਵੀ ਬੋਝ ਆਉਂਦਾ, ਉਹਨਾਂ ਨੂੰ ਲੋਨ ਲੈਣੇ ਪੈਂਦੇ ਨੇ ਹੈ ਨਾ। ਸੋ ਇਹ ਜਿਹੜਾ ਐਜੂਕੇਸ਼ਨ ਪਲਾਨ ਹੈਗਾ, ਇਟ ਇਜ਼ ਅ ਵੇ ਵੀ ਆਪਾਂ ਆਪਦੇ ਬੱਚਿਆਂ ਦੇ ਫਿਊਚਰ ਲਈ, ਐਜੂਕੇਸ਼ਨ ਲਈ ਆਪਾਂ ਬੈਟਰ ਪਲੈਨਿੰਗ ਕਰ ਸਕੀਏ ਹੈ ਨਾ। ਸੋ ਆਪਣਾ ਜਿਵੇਂ ਹੈਗਾ ਰਜਿਸਟਰਡ ਐਜੂਕੇਸ਼ਨ ਸੇਵਿੰਗਸ ਪਲਾਨ ਹੈ ਨਾ, ਆਪਾਂ ਉਹਦੇ ਬਾਰੇ ਆਪਾਂ ਅੱਜ ਦੱਸ ਸਕਦੇ ਹਾਂ, ਜਿਹਨੂੰ RESP ਕਹਿੰਦੇ ਨੇ ਜੀ। ਆਪਾਂ ਉਹਦੇ ਬਾਰੇ ਅੱਜ ਆਪਾਂ ਆਪਣੇ ਵਿਊਅਰਸ ਨੂੰ ਦੱਸ ਸਕਦੇ ਹਾਂ। ਬਿਲਕੁਲ ਜੀ, ਬਿਲਕੁਲ ਵੀ ਕਿੱਦਾਂ, ਕਿਉਂਕਿ ਅੱਗੇ ਜਾ ਕੇ ਬਹੁਤ ਫੀਸਾਂ ਹੁੰਦੀਆਂ ਨੇ, ਬੱਚੇ ਦੇ ਵੀ ਕੁਝ ਬੈਕਅਪ ਹੋਵੇ, ਕੁਝ ਤਾਂ ਹੋਵੇ ਨਾ, ਕੁਝ ਤਾਂ ਹੋਵੇ ਜੀ। ਹਾਂਜੀ, ਐਟਲੀਸਟ ਤੁਹਾਨੂੰ ਵੀ ਥੋੜੀ ਜਿਹੀ ਕੁਸ਼ਨ ਹੋ ਜਾਂਦਾ, ਉਹ ਹੈਲਪ ਹੋ ਜਾਂਦੀ ਹੈ ਨਾ ਉਸ ਮੌਕੇ ਦੇ ਉੱਤੇ। ਕਿਉਂਕਿ ਆਪਣੀ ਜਿਹੜੀ ਆਪਾਂ ਜਿਵੇਂ ਆਪਣੇ 'ਚ ਇਨਸਟਿਲਡ ਨੇ ਉਹ ਵੈਲਿਊਜ਼ ਹੈ ਨਾ, ਕਿ ਆਪਾਂ ਆਪਣੇ ਬੱਚਿਆਂ ਬਾਰੇ ਦੇ ਫਿਊਚਰ ਬਾਰੇ ਇੰਨੇ ਕੰਸਰਨਡ ਹੁੰਦੇ, ਆਪਣੀ ਕਮਿਊਨਿਟੀ ਸਪੈਸ਼ਲੀ ਹੈ ਨਾ। ਐਂਡ ਆਪਾਂ ਹਾਰਡ ਵਰਕਿੰਗ ਆ ਹੈ ਨਾ। ਸੋ ਜਿਹੜੀਆਂ ਵੀ ਜੇ ਆਪਾਂ ਈਵਨ ਦੋ ਆਪਾਂ ਇੰਨਾ ਕੰਮ ਕਰਦੇ ਹਾਂ ਰਾਈਟ, ਮਿਹਨਤ ਕਰਦੇ, ਬਟ ਜੇ ਆਪਾਂ ਪਲੈਨਿੰਗ ਨਹੀਂ ਸਹੀ ਕਰਦੇ ਹੈ ਨਾ, ਦੈਨ ਇਹ ਸਾਰਾ ਕੁਝ ਵੇਨ ਚ ਇਟਸ ਆਲ, ਸਾਰੀਆਂ ਚੀਜ਼ਾਂ ਐਡ ਅਪ ਨਹੀਂ ਕਰਦੀਆਂ, ਆਪਾਂ ਉਹਨੀਆਂ ਫਰੂਟਫੁਲ ਨਹੀਂ ਹੁੰਦੀਆਂ ਹੈ ਨਾ ਜੀ, ਜੇ ਇਫ ਇਟਸ ਨਾਟ ਪਲਾਨਡ ਪ੍ਰੋਪਰਲੀ ਹੈ ਨਾ। ਸੋ ਇਹ ਐਜੂਕੇਸ਼ਨ ਪਲਾਨ ਮੈਂ ਰੀਟਰੇਟ ਕਿਵੇਂ ਜੇ ਸ਼ੁਰੂ ਕਰੀਏ, ਮਤਲਬ ਆਪਾਂ ਨਾ ਵੀ ਐਜੂਕੇਸ਼ਨ ਪਲਾਨ ਕਿੱਥੋਂ ਜੇ ਕੀ ਹੁੰਦਾ ਉਹ ਦੱਸੋ। ਇਹ ਹੈਗਾ ਜੀ, ਦੇਖੋ ਜਦੋਂ ਬੱਚਾ ਆਪਾਂ ਕਦੋਂ ਵੀ ਆਪਾਂ ਲੈ ਸਕਦੇ ਹਾਂ ਇਹ ਹੈ ਨਾ, ਠੀਕ ਹੈ। ਇਹ ਹੈਗਾ ਵੀ 13, ਉਹਦੀ ਵੀ ਲਿਮਿਟ ਹੈਗੀ, ਏਜ ਲਿਮਿਟਸ ਹੈਗੀਆਂ ਜੇ ਆਪਾਂ ਲੇਟ ਹੋ ਗਏ ਆ ਹੈ ਨਾ। ਸੋ ਇਹਦੇ ਬਾਰੇ ਮੈਂ ਕਹੂੰਗੀ ਕਿ ਫੀਲ ਫਰੀ, ਤੁਸੀਂ ਸਾਨੂੰ ਫੋਨ ਕਰੋ ਹੈ ਨਾ, ਤੁਹਾਨੂੰ ਦੱਸ ਦਾਂਗੇ ਜੇ ਤੁਹਾਨੂੰ ਲੱਗਦਾ ਤੁਹਾਡਾ ਬੱਚਾ ਵੱਡਾ ਹੋ ਗਿਆ ਰਾਈਟ। ਉਹਦੇ ਕਲੌਜ਼ਸ ਨਿਟੀਗ੍ਰਿਟੀਜ਼ 'ਚ ਮੈਂ ਉਹਦੇ ਨਹੀਂ ਜਾਣਾ ਚਾਹੁੰਦੀ ਰਾਈਟ ਨਾਓ ਹੈ ਨਾ। ਤੇ ਆਪਾਂ ਉਹਨਾਂ ਨੂੰ ਗਾਈਡ ਕਰ ਸਕਦੇ ਹਾਂ ਕਿ ਕਿਵੇਂ ਤੁਸੀਂ ਉਹਨੂੰ ਕਵਰ ਕਰ ਸਕਦੇ ਹੋ ਜਿਹੜੇ ਸਾਲ ਤੁਸੀਂ ਮਿਸ ਕੀਤੇ ਆ ਰਾਈਟ। ਰეკਮੈਂਡੇਸ਼ਨ ਦਾ ਹੁੰਦੀ ਹੈ ਵੀ ਐਜ਼ ਸੂਨ ਐਜ਼ ਯੋਰ ਚਾਈਲਡ ਇਜ਼ ਬੋਰਨ ਹੈ ਨਾ ਜੀ, ਆਪਾਂ ਐਜੂਕੇਸ਼ਨ ਪਲਾਨ 'ਚ ਇਨਵੈਸਟ, ਇੱਕ ਰਜਿਸਟਰਡ ਐਜੂਕੇਸ਼ਨ ਸੇਵਿੰਗਸ ਪਲਾਨ ਓਪਨ ਕਰੀਏ ਆਪਦੇ ਬੱਚੇ ਲਈ, ਐਜੂਕੇਸ਼ਨ ਪਲਾਨ ਹੈ ਨਾ। ਉਹਦੇ ਵਿੱਚ ਕੀ ਹੁੰਦਾ ਕਿ ਜੇ ਤੁਸੀਂ ਜਿਹੜੀ ਉਹਦੀ ਅਲਾਉਏਬਲ ਜਿਹੜੀ ਗਵਰਨਮੈਂਟ ਤੁਹਾਨੂੰ ਕਹਿੰਦੀ ਹੈ ਕਿ ਤੁਸੀਂ ਉਹਦੇ 'ਚ $50,000 ਤੱਕ ਮੈਕਸਿਮਮ ਤੁਸੀਂ ਪਾ ਸਕਦੇ ਹੋ ਨਾ ਓਵਰ ਦ ਲਾਈਫ ਟਾਈਮ, ਜਿਹੜੇ 17 ਸਾਲ ਹੁੰਦੇ ਨੇ ਜੀ, 17 ਸਾਲ
ਸਾਲ ਤੱਕ ਤੁਸੀਂ ਉਸ ਅਕਾਊਂਟ ਦੇ ਵਿੱਚ ਕੰਟਰੀਬਿਊਟ ਕਰ ਸਕਦੇ ਉਹ ਤੋਂ ਬਾਅਦ ਮਿਲ ਜਾਂਦੇ ਨਾ ਉਹ ਹਾਂਜੀ ਉਹ ਤੋਂ ਬਾਅਦ ਜਦੋਂ ਯੂਨੀਵਰਸਿਟੀ ਜਾਣਾ ਬੱਚੇ ਨੇ ਉਹ ਪੈਸੇ ਰਿਲੀਜ਼ ਹੁੰਦੇ ਨੇ ਬੈਨੀਫਿਸ਼ਰੀ ਨੂੰ ਰਿਲੀਜ਼ ਹੁੰਦੇ ਵਿਚ ਇਜ਼ ਜਿਹੜਾ ਵੀ ਤੁਹਾਡਾ ਬੱਚਾ ਜਿਹਦੇ ਨਾਂ ਤੇ ਤੁਸੀਂ ਉਹ ਪਲਾਨ ਜਿਹਦੇ ਲਈ ਲਿਆ ਹੈਗਾ ਹੈ ਨਾ ਜੀ ਤੇ ਉਹਦੇ ਵਿੱਚ ਇਹ ਹੁੰਦਾ ਕਿ 50,000 ਹੁੰਦਾ ਕਿ ਮੈਕਸਿਮਮ ਅਲਾਉਏਬਲ ਲਿਮਿਟ ਹੈ ਨਾ ਜੀ ਬਟ ਉਹਦੇ ਵਿੱਚ ਕੀ ਹੁੰਦਾ ਤੁਹਾਨੂੰ ਬੈਨੀਫਿਟ ਮਿਲਦਾ ਹੈਗਾ ਅਪਰੋਕਸੀਮੇਟਲੀ $2500 $208 ਤੇ 33 ਸੈਂਟ ਹਰ ਮਹੀਨੇ ਜੇ ਤੁਸੀਂ ਕੰਟਰੀਬਿਊਟ ਕਰਦੇ ਹੋ ਤਾਂ ਤੁਸੀਂ ਮੈਕਸਿਮਮ ਗ੍ਰਾਂਟ ਗਵਰਨਮੈਂਟ ਤੋਂ ਲੈ ਸਕਦੇ ਹੋ ਠੀਕ ਹੈ ਜੀ ਸੋ ਇਹ ਰਜਿਸਟਰਡ ਐਜੂਕੇਸ਼ਨ ਸੇਵਿੰਗ ਪਲਾਨ ਦਾ ਇੱਕ ਬੈਨੀਫਿਟ ਇਹ ਬਹੁਤ ਵੱਡਾ ਹੈਗਾ ਕਿ ਗਵਰਨਮੈਂਟ ਤੁਹਾਡੀ ਹੈਲਪ ਕਰਦੀ ਹੈ ਗਵਰਨਮੈਂਟ ਇਨਕਰੇਜ ਕਰਦੀ ਹੈ ਤੁਹਾਨੂੰ ਕਿ ਤੁਸੀਂ ਪੈਸੇ ਆਪਦੇ ਬੱਚਿਆਂ ਦੀ ਐਜੂਕੇਸ਼ਨ ਲਈ ਕੱਢੋ ਸੇਵ ਕਰੋ ਹੈ ਨਾ ਉਹਦੇ 'ਚ ਕੀ ਹੁੰਦਾ ਕਿ ਤੁਸੀਂ ਜਿਹੜੇ ਪੈਸੇ ਪਾਉਂਦੇ ਹੋ ਉਹਦੇ 'ਚ ਅਪਰੋਕਸੀਮੇਟਲੀ 20% ਤੁਹਾਨੂੰ ਗਵਰਨਮੈਂਟ ਐਡ ਕਰਦੀ ਹੈ ਐਜ਼ ਅ ਗ੍ਰਾਂਟ ਠੀਕ ਹੈ ਜੀ ਜਿਵੇਂ ਜੇ ਤੁਸੀਂ $2500 ਕਰ ਰਹੇ ਹੋ ਤਾਂ ਤੁਹਾਨੂੰ $500 ਗਵਰਨਮੈਂਟ ਦਿੰਦੀ ਹੈ 20% ਰਾਈਟ ਸਾਲ ਦਾ ਹਾਂਜੀ ਸਾਲ ਦਾ ਦਿੰਦੀ ਹੈ ਤੇ ਓਵਰ ਜਿਵੇਂ ਉਹ ਇਨਕਮ ਦੇ ਹਿਸਾਬ ਨਾਲ ਆਪਾਂ ਦੱਸ ਸਕਦੇ ਜਿਵੇਂ ਜੇ ਤੁਹਾਡੀ ਐਜ਼ ਐਨ ਐਗਜ਼ਾਮਪਲ ਅਪਰੋਕਸੀਮੇਟਲੀ ਜੇ 46,000 ਤੋਂ ਤੁਹਾਡੀ ਇਨਕਮ ਘੱਟ ਹੈਗੀ ਆ ਤਾਂ ਤੁਹਾਨੂੰ ਗ੍ਰਾਂਟ ਥੋੜੀ ਵੱਧ ਮਿਲਦੀ ਹੈ ਉਹਨਾਂ ਨੂੰ ਇੱਕ ਐਡੀਸ਼ਨਲ ਬੈਨੀਫਿਟ ਮਿਲਦਾ ਤਾਂ ਉਹ ਗ੍ਰਾਂਟ ਵੱਧ ਕੇ ਅਪਰੋਕਸੀਮੇਟਲੀ $1,100 ਹੋ ਜਾਂਦੀ ਹੈ ਜੇ ਤੁਸੀਂ 40,000 ਦੀ ਬ੍ਰੈਕਟ ਦੇ ਤੁਹਾਡੀ ਇਨਕਮ ਘੱਟ ਹੈਗੀ ਆ ਜੇ ਤੁਸੀਂ ਉਦੋਂ ਉੱਪਰ ਬਣਾ ਰਹੇ ਹੈਗੇ ਹੋ ਤੁਹਾਡੀ ਫੈਮਿਲੀ ਇਨਕਮ ਹੈਗੀ ਆ ਫਿਰ ਉਹ ਗ੍ਰਾਂਟ ਹੈਗੀ ਆ ਅਪਰੋਕਸੀਮੇਟਲੀ $7,200 ਠੀਕ ਹੈ ਜੀ ਤੇ ਉਹ ਫਿਰ ਤੁਸੀਂ ਇੱਕ ਤਾਂ ਤੁਸੀਂ ਗ੍ਰਾਂਟ ਦਾ ਤੁਸੀਂ ਬਹੁਤ ਫਾਇਦਾ ਲੈ ਸਕਦੇ ਜਦੋਂ ਗਵਰਨਮੈਂਟ ਤੁਹਾਡੀ ਹੈਲਪ ਕਰਦੇ ਕੋ ਉਰੇ ਵੈਸੇ ਹੀ ਤੁਹਾਨੂੰ ਚਾਈਲਡ ਟੈਕਸ ਬੈਨੀਫਿਟ ਦਿੰਦੇ ਆ ਤੁਹਾਨੂੰ ਮਿਲਦੀ ਆ ਗਵਰਨਮੈਂਟ ਵਨ ਯੂ ਐਸ ਸੂਨ ਐਸ ਯੋਰ ਚਾਈਲਡ ਇਜ਼ ਬੋਰਨ ਤੁਹਾਨੂੰ ਆਪਾਂ ਨੂੰ ਪੈਸੇ ਆਉਣ ਲੱਗ ਜਾਂਦੇ ਆਪਾਂ ਅਪਲਾਈ ਕਰਦੇ ਆ ਉਹ ਹਰ ਇੱਕ ਦੀ ਇਨਕਮ ਦੇ ਹਿਸਾਬ ਨਾਲ ਆਉਂਦੇ ਹੈ ਨਾ ਜੇ ਆਪਾਂ ਉਹੀ ਪੈਸੇ ਕੱਢ ਕੇ ਆਪਾਂ ਆਪਦੇ ਬੱਚਿਆਂ ਦੀ ਐਜੂਕੇਸ਼ਨ ਲਈ ਪਾਈਏ ਹੈ ਨਾ ਸੋ ਤੁਹਾਡੇ ਤੇ ਵੀ ਨਹੀਂ ਬੋਝ ਆਉਂਦਾ ਪਲੱਸ ਤੁਸੀਂ ਉਹਨੂੰ ਪਲਾਨ ਕਰ ਸਕਦੇ ਹੋ ਹੈ ਨਾ ਉਹ ਤੁਹਾਨੂੰ ਗਰੋਥ ਵੀ ਮਿਲਦੀ ਹੈ ਫਿਰ ਉਹ ਪੈਸੇ ਆ ਜਿਹੜੇ ਤੁਸੀਂ ਰਜਿਸਟਰਡ ਐਜੂਕੇਸ਼ਨ ਪਲਾਨ 'ਚ ਪਾਉਂਦੇ ਹੋ ਉਹ ਤੁਹਾਡੇ ਇਨਵੈਸਟ ਹੁੰਦੇ ਨੇ ਹੈ ਨਾ ਜੀ ਉਹਦੇ ਤੇ ਫਿਰ ਤੁਹਾਨੂੰ ਇੰਟਰਸਟ ਤੇ ਜੋ ਵੀ ਉਹਦੀ ਰਿਟਰਨ ਹੁੰਦੀ ਹੈ ਉਹ ਤੁਹਾਨੂੰ ਮਿਲਦੀ ਹੈ ਠੀਕ ਹੈ ਜੀ ਐਸਿਆਂ ਤੇ ਸੋ ਮੈਂ ਤੁਹਾਨੂੰ ਟੋਕਦਾ ਜਿੱਦਾਂ ਆਪਾਂ ਨੂੰ ਚਾਈਲਡ ਬੈਨੀਫਿਟ ਮਿਲਦੇ ਆ ਨਾ ਅੱਧਿਆਂ ਨੂੰ ਪਤਾ ਨਹੀਂ ਵੀ ਉਹ RSP ਸ਼ੁਰੂ ਕਰਨਾ ਨਾ RESP ਕਿਉਂਕਿ ਉਹ ਪੈਸੇ ਅਕਾਊਂਟ 'ਚ ਆਈ ਜਾਂਦੇ ਨੇ ਤਾਂ ਕੋਈ ਬੈਨੀਫਿਟ ਨਹੀਂ ਮਿਲਦਾ ਕਿਉਂਕਿ ਲੱਗ ਵੀ ਜਾਂਦੇ ਨੇ ਬੱਚਿਆਂ ਦੇ ਪੈਸੇ ਤਾਂ ਉਹਨੂੰ ਇੱਕ ਪਾਸੇ ਲਾ ਦਿਓ ਆਪਾਂ ਉਹ RESP ਬੈਸਟ ਆ ਨਾ ਉਹਦੇ ਲਈ RESP ਬੈਸਟ ਹੈਗੀ ਹੈ ਜੀ ਬੱਚਿਆਂ ਦੇ ਲਈ ਹੈ ਨਾ ਬੱਚਿਆਂ ਦੀ ਐਜੂਕੇਸ਼ਨ ਦੀ ਪਲਾਨਿੰਗ ਕਰਨ ਲਈ ਤੁਸੀਂ ਜੇ ਉਹ ਪੈਸੇ ਰਾਈਟ ਤੁਸੀਂ ਪੂਰਾ ਫੁੱਲ ਬੈਨੀਫਿਟ ਲੈਣਾ ਜੇ ਮੰਨ ਲਓ ਤਾਂ ਤੁਸੀਂ ਮੈਂ ਤੁਹਾਨੂੰ ਕਹਿੰਦਾ ਜਿਵੇਂ ਜਿਹੜੀ ਇੰਸ਼ੋਰੈਂਸ ਕੰਪਨੀਜ਼ ਨੇ ਆਪਣੇ ਕੋਲੇ ਹੈ ਨਾ ਜਿਨ੍ਹਾਂ ਨਾਲ ਆਪਾਂ ਡੀਲ ਕਰਦੇ ਹਾਂ ਹੋਰ ਵੀ ਬਾਹਰ ਵੀ ਲੋਕ ਡੀਲ ਕਰਦੇ ਹੋਣਗੇ ਨਾ ਤੇ ਉਹ ਤੁਹਾਨੂੰ ਐਕਸਟਰਾ ਬੋਨਸ ਵੀ ਦਿੰਦੀਆਂ ਨੇ ਔਨ ਟੌਪ ਆਫ ਦੈਟ ਹੈ ਨਾ ਤੇ ਉਹਨੂੰ ਇੱਕ ਗਵਰਨਮੈਂਟ ਗ੍ਰਾਂਟ ਹੋਗੀ ਤੁਹਾਡੇ ਆਪ ਦੇ ਪੈਸੇ ਹੋਗੇ ਠੀਕ ਹੈ ਜੀ ਗਵਰਨਮੈਂਟ ਗ੍ਰਾਂਟ ਹੋਗੀ ਪਲੱਸ ਦ ਬੋਨਸ ਪਲੱਸ ਦ ਰਿਟਰਨ ਹੈ ਨਾ ਸੋ ਦੇਰ ਆਰ 5 ਬਕੇਟਸ ਕਹ ਲਓ 4 ਬਕੇਟਸ ਨੇ ਆਪਣੇ ਕੋਲੇ ਹੈ ਨਾ ਜੀ ਤੁਹਾਡੇ ਆਪ ਦੇ ਪੈਸੇ ਹੋਗੇ ਠੀਕ ਹੈ ਉਹ ਤਾਂ ਐਨੀਵੇਜ਼ ਤੁਹਾਡੇ ਪੈਸੇ ਨੇ ਠੀਕ ਹੈ ਉਹ ਤੁਹਾਡੇ ਹੀ ਰਹਿਣੇ ਨੇ ਐਂਡ ਤੁਸੀਂ ਉਹਨਾਂ ਨੂੰ ਇਨ ਕੇਸ ਜੇ ਕਿਸੇ ਨੇ ਨਹੀਂ ਵੀ ਕੋਈ ਕਿਸੇ ਦਾ ਬੱਚਾ ਨਹੀਂ ਵੀ ਗਿਆ ਹੈਗਾ ਮੰਨ ਲਓ ਯੂਨੀਵਰਸਿਟੀ ਨਹੀਂ ਜਾਂਦਾ ਹੈਗਾ ਤਾਂ ਉਹ ਤੁਹਾਡੇ ਪੈਸੇ ਤਾਂ ਤੁਹਾਨੂੰ ਮਿਲ ਹੀ ਜਾਣੇ ਨੇ ਰਾਈਟ ਬਟ ਜੇ ਤੁਹਾਡੇ ਬੱਚੇ ਜਾਂਦੇ ਨੇ ਯੂਨੀਵਰਸਿਟੀ ਰਾਈਟ ਉਦੋਂ ਤੱਕ ਤੁਸੀਂ ਆਪਣੇ ਪੈਸੇ ਇਨਵੈਸਟ ਕਰਕੇ ਨਾਲ ਤੁਸੀਂ ਗਵਰਨਮੈਂਟ ਗ੍ਰਾਂਟ ਨੰਬਰ 1 ਨੰਬਰ 2 ਦਾ ਬੋਨਸ ਹੈ ਨਾ ਜਿਹੜੀ ਤੁਹਾਨੂੰ ਇੰਸ਼ੋਰੈਂਸ ਕੰਪਨੀ ਤੋਂ ਮਿਲਣਾ ਹੈਗਾ ਠੀਕ ਹੈ ਜੀ ਤੇ ਨੰਬਰ 3 ਜਿਹੜੀ ਰਿਟਰਨ ਹੈਗੀ ਹੈ ਠੀਕ ਹੈ ਜੀ ਨਹੀਂ ਤਾਂ ਬੈਂਕ 'ਚ ਪਏ ਤੁਹਾਡੇ ਪੈਸੇ ਤੁਹਾਨੂੰ ਕੁਝ ਨਹੀਂ ਕਰ ਰਹੇ ਹੈਗੇ ਰਾਈਟ ਸੋ ਵਾਈ ਨਾਟ ਇਨਵੈਸਟ ਇਟ ਫॉर ਅ ਬੈਟਰ ਫਿਊਚਰ ਹੈ ਨਾ ਆਪਣੇ ਬੱਚਿਆਂ ਦੇ ਲਈ ਬਹੁਤ ਇੱਥੇ ਜਿਹੜੇ ਪੁਰਾਣੇ ਵੀ ਆਏ ਨੇ ਜਾਂ ਮੈਨੂੰ ਵੀ ਹੈ ਨਾ ਕਿਸੇ ਨੂੰ ਪਤਾ ਹੀ ਨਹੀਂ ਹੈਗਾ ਵੀਡੀਓ ਵੀ ਹੈ ਨਹੀਂ ਕੋਈ ਪੰਜਾਬੀ ਦੇ ਵਿੱਚ ਸੋ ਇਹ ਬੈਸਟ ਆ ਇਹਨਾਂ ਤੁਸੀਂ ਭੈਣ ਤੋਂ ਵੀ ਕਰਵਾ ਸਕਦੇ ਹੋ ਨੰਬਰ ਜਾਂ ਆਫਿਸ ਸਾਰਾ ਕੁਝ ਮੈਂ ਦੇਣਾ ਵਿੱਚ ਤੁਸੀਂ ਕਰਾ ਸਕਦੇ ਹੋ ਤੇ ਉਹ ਤੋਂ ਬਾਅਦ ਇਹ ਆਪਾਂ ਨੂੰ ਜਿੱਦਾਂ RESP ਹੋ ਗਿਆ ਆਪਣਾ ਨਾ ਤੇ ਇਹਦੇ ਵਿੱਚ ਕੋਈ ਹੋਰ ਮਤਲਬ ਕਿ ਜਿਹੜਾ ਆਪਾਂ ਨੂੰ ਕੁਝ ਮਿਲਦਾ ਹੋਵੇ ਐਕਸਟਰਾ ਜਾਂ ਕੁਝ ਵੀ ਇਹੀ ਹੋ ਗਏ 4 ਇਹੀ ਨੇ ਜੀ 4 ਇਹਦੇ ਵਿੱਚ RESP ਦੇ ਵਿੱਚ ਤੇ ਫਿਰ ਇੱਕ ਹੈਗਾ ਕਿ ਜਿਵੇਂ ਜਿਹੜੇ ਕਈਆਂ ਦੇ ਕੁਐਸਚਨਸ ਹੁੰਦੇ ਨੇ ਨਾ ਵਾਈ ਨਾਟ ਬੈਂਕ ਹੈ ਨਾ ਕਈ ਲੋਕ ਹਾਂਜੀ ਬੈਂਕ ਇਹ ਵੀ ਗੱਲ ਕਹਿਣਾ ਚਾਹਾਂਗੇ ਵੀ ਬੈਂਕ ਵੀ ਆਪ ਵੀ ਕਰਾ ਦੇ ਲੋਕ ਬੈਂਕ 'ਚ ਜਾਂਦੇ ਦੇਖੋ ਬੈਂਕ ਦਾ ਮੈਂ ਤੁਹਾਨੂੰ ਡਿਸਐਡਵਾਂਟੇਜ ਦੱਸ ਦਿੰਦੀ ਹਾਂ ਇੰਸ਼ੋਰੈਂਸ ਕੰਪਨੀਜ਼ ਦੇ ਨਾਲ ਕਰਾਉਣ ਦਾ ਹੈ ਨਾ ਜੀ ਓਕੇ ਜੀ ਜਿਹੜੀਆਂ ਆਪਾਂ ਬੈਂਕ ਤੋਂ ਜਦੋਂ ਕਰਾਉਣੇ ਹੈਗੇ ਆ ਉਹਦੇ ਵਿੱਚ ਜਿਹੜੀਆਂ ਆਪਾਂ ਨੂੰ ਕੰਪਨੀਜ਼ ਇਹਦਾ ਬੋਨਸ ਮਿਲਦਾ ਹੈਗਾ ਪਲੱਸ ਹੈ ਨਾ ਮੈਂ ਤੁਹਾਨੂੰ ਉੱਦਾਂ ਦੱਸ ਦਿੰਦੀ ਹਾਂ ਕਿ ਅਪਰੋਕਸੀਮੇਟਲੀ ਜਿਵੇਂ ਇਸ ਮੰਥ ਐਜ਼ ਐਨ ਐਗਜ਼ਾਮਪਲ ਮੈਂ ਤੁਹਾਨੂੰ ਰਫ ਫਿਗਰ ਦਿੰਦੀ ਹਾਂ ਨਾ ਸੋ ਜੇ ਅਪ੍ਰੈਲ 'ਚ ਜਿਵੇਂ ਕਿਸੇ ਦਾ ਬੱਚਾ ਰਾਈਟ ਨਾਓ ਬੋਰਨ ਹੋਇਆ ਹੈ ਨਾ ਜੇ ਆਪਾਂ ਉਹਦਾ ਪਲਾਨ ਕਰਦੇ ਹੈਗੇ ਆ ਤਾਂ ਟਿਲ ਦੇ ਆਰ 17 ਹੈ ਨਾ ਜੇ ਆਪਾਂ ਉਹਦੀਆਂ ਐਸਟੀਮੇਟਡ ਫਿਗਰਸ ਕੱਢ ਕੇ ਦੇਖਦੇ ਹਾਂ ਅਪਰੋਕਸੀਮੇਟਲੀ ਅਰਾਊਂਡ $6,500 ਉਹਨਾਂ ਨੂੰ ਬੋਨਸ ਦੇ ਦੇਣਾ ਕੰਪਨੀ ਨੇ ਠੀਕ ਹੈ ਜੀ ਉਹ ਬੋਨਸ ਤੁਹਾਨੂੰ ਬੈਂਕ ਤੋਂ ਨਹੀਂ ਮਿਲਦਾ ਸੋ ਉੱਥੇ ਤੁਹਾਡੇ ਕੋਲੇ ਸਿਰਫ ਇੱਕ ਓਬਵੀਅਸਲੀ ਗਰੋਥ ਹੈਗੀ ਆ ਤੁਹਾਡੀ ਆਪਦੀ ਮਨੀ ਹੈਗੀ ਹੈ ਐਂਡ ਦ ਗਵਰਨਮੈਂਟ ਗ੍ਰਾਂਟ ਯੂ ਆਰ ਮਿਸਿੰਗ ਦ 4th ਬਕੇਟ ਹੈ ਨਾ ਜਿਹੜੀ ਹੈਗੀ ਆ ਕਿ ਬੋਨਸ ਫਰਮ ਦ ਕੰਪਨੀ ਹੈ ਨਾ ਉਹ ਨਹੀਂ ਤੁਹਾਨੂੰ ਮਿਲ ਰਿਹਾ ਹੈਗਾ ਤੇ ਸੈਕੰਡ ਹੈਗਾ ਕਿ ਉਹ ਮਿਊਚੁਅਲ ਫੰਡਸ ਦੇ ਵਿੱਚ ਇਨਵੈਸਟ ਕਰਦੇ ਨੇ ਹੈ ਨਾ ਜਿਹੜੀਆਂ ਹੈਗੀਆਂ ਨੇ ਬੈਂਕਸ ਹੈ ਨਾ ਤੇ ਵਿਚ ਮੈਂ ਨਹੀਂ ਕਹਿੰਦੀ ਉਹਦੇ ਵਿੱਚ ਕੀ ਹੁੰਦਾ ਕਿ ਤੁਹਾਨੂੰ ਬਹੁਤ ਹਾਈ ਰਿਟਰਨ ਵੀ ਮਿਲ ਸਕਦਾ ਫਲਕਚੁਏਸ਼ਨ ਆ ਦੇਖੋ ਐਜ਼ ਐਨ ਐਗਜ਼ਾਮਪਲ ਹੁਣ ਕੋਵਿਡ ਕਰਕੇ ਸਟਾਕ ਮਾਰਕੀਟ ਕ੍ਰੈਸ਼ ਹੋ ਗਈ ਸੀ ਠੀਕ ਹੈ ਜੀ ਜਿਨ੍ਹਾਂ ਦੀਆਂ ਹੁਣ ਮੈਚਿਓਰ ਹੋਈਆਂ ਨੇ
ਮੰਨ ਲਓ ਜਿਨ੍ਹਾਂ ਦੀ ਬੱਚੇ ਨੇ ਯੂਨੀਵਰਸਿਟੀ ਜਾਣਾ ਸੀ, ਮੈਚਿਓਰ ਹੋਈਆਂ ਨੇ, ਦੇ ਲੋਸਟ ਅ ਕੰਸੀਡਰੇਬਲ ਅਮਾਊਂਟ ਆਫ ਮਨੀ, ਹੈ ਨਾ। ਬਿਲਕੁਲ ਆਪਦਾ ਵੀ ਹਾਂਜੀ ਉਹ ਫਲਕਚੁਏਸ਼ਨ ਬਹੁਤ ਜ਼ਿਆਦਾ ਹੈ ਉਹਦੇ ਵਿੱਚ। ਸੋ ਯੋਰ ਇੱਧਰ ਥੋੜੀ ਜੀ ਸਟੇਬਿਲਿਟੀ ਹੈਗੀ ਆ, ਇੱਧਰ ਹੀ ਫਿਰ ਆਪਾਂ ਨੂੰ ਇੱਧਰ ਠੀਕ ਰਹਿਣਾ ਜੀ। ਹਾਂਜੀ ਇੰਸ਼ੋਰੈਂਸ ਕੰਪਨੀਜ਼ ਨਾਲ ਇਨਵੈਸਟ। ਐਂਡ ਮੈਂ ਇਹ ਵੀ ਕਈ ਲੋਕਾਂ ਨੂੰ ਭੁਲੇਖਾ ਹੁੰਦਾ ਕਿ ਉਹ ਵੀ ਉਨੀਆਂ ਹੀ ਸਿਕਿਉਰ ਨੇ ਜਿਹੜੀਆਂ ਇੰਸ਼ੋਰੈਂਸ ਕੰਪਨੀਜ਼ ਨੇ। ਜੇ ਤੁਸੀਂ ਜਾ ਕੇ ਸਰਚ ਕਰਦੇ ਹੋ ਨਾ, ਇੰਸ਼ੋਰੈਂਸ ਕੰਪਨੀਜ਼ ਆਰ ਐਜ਼ ਬਿਗ ਐਜ਼ ਜਿਹੜੀਆਂ ਫਾਈਨੈਂਸ਼ੀਅਲ ਇੰਸਟੀਟਿਊਸ਼ਨਸ ਨੇ ਆਪਣੀਆਂ ਬਿਗ ਬੈਂਕਸ ਇਨ ਦ ਕੰਪਨੀ। ਸੋ ਜ਼ਿਆਦਾ ਸਾਰੀ ਜਿਹੜੀ ਆਪਣੀ ਕਹਿ ਲਓ ਵੀ ਫਾਈਨੈਂਸ਼ੀਅਲ ਇੰਡਸਟਰੀ ਦੇ ਜਾਂ ਤਾਂ ਉਹ ਇੰਸ਼ੋਰੈਂਸ ਕੰਪਨੀਜ਼ ਰਨ ਕਰਦੀਆਂ ਨੇ ਜਾਂ ਬੈਂਕਸ ਰਨ ਕਰਦੀਆਂ ਨੇ। ਓਕੇ ਜੀ ਸੋ ਇੱਕ ਕੁਐਸਚਨ ਮੇਰਾ ਵੀ ਹੈਗਾ ਜੀ, ਤੁਸੀਂ ਦੱਸੋ ਆਨਸਰ, ਕਿਉਂਕਿ ਜਦੋਂ ਆਪਾਂ ਨੂੰ ਇੱਕ ਡਰ ਜਿਹਾ ਹੁੰਦਾ ਨਾ ਵੀ ਬੰਦਾ ਮੂਹਰਲਾ ਟਰਸਟ ਵਾਲਾ ਵੀ ਕਿਵੇਂ ਜੇ ਲੱਭੀਏ ਵੀ ਬੰਦਾ ਸਾਨੂੰ ਇਹ ਸਾਡਾ ਸਹੀ ਕਰ ਦੂ ਕੰਮ, ਹੈ ਨਾ। ਦੇਖੋ ਜੀ ਮੈਂ ਹਮੇਸ਼ਾ ਇਹ ਕਹਿੰਦੀ ਕਿ ਜਿਹੜਾ ਇੱਕ ਤਾਂ ਫੁੱਲ ਟਾਈਮ ਜਦੋਂ ਤੁਸੀਂ ਕਿਸੇ ਤੋਂ ਵੀ ਐਡਵਾਈਸ ਲੈਣੀ ਹੈ ਨਾ, ਜਾਂ ਤੁਸੀਂ ਇੰਸ਼ੋਰੈਂਸ ਐਡਵਾਈਜ਼ਰ ਦੇਖਦੇ ਹੋ ਨਾ, ਸੋ ਆਈ ਆਲਵੇਜ਼ ਸੇ ਲਾਇਸੈਂਸਡ ਐਕਸਪਰਟ ਹੋਣਾ ਚਾਹੀਦਾ ਹੈਗਾ, ਹੈ ਨਾ। ਤੇ ਐਂਡ ਦੈਟ ਇਜ਼ ਵੈਰੀ ਵੈਰੀ ਇੰਪੋਰਟੈਂਟ। ਤੇ ਦੂਜੀ ਗੱਲ ਹੈਗੀ ਕਿ ਮੈਨੂੰ ਇਹ ਆਈ ਆਲਵੇਜ਼ ਸੇ ਵੀ ਜੇ ਬੰਦਾ ਫੁੱਲ ਟਾਈਮ ਕੋਈ ਇਹ ਕੰਮ ਕਰ ਰਿਹਾ ਹੈ ਨਾ, ਉੱਥੋਂ ਤੁਹਾਨੂੰ ਉਹਨਾਂ ਦੀ ਡੈਡੀਕੇਸ਼ਨ ਦਾ ਪਤਾ ਲੱਗਦਾ ਕੰਮ ਲਈ, ਠੀਕ ਹੈ ਨਾ। ਦੇ ਆਰ ਫੁੱਲੀ ਡੈਡੀਕੇਟਡ, ਹੈ ਨਾ, ਠੀਕ ਹੈ ਜੀ। ਇਹ ਨਹੀਂ ਹੈਗਾ ਤੁਸੀਂ ਜਦੋਂ ਮਰਜ਼ੀ, ਐਂਡ ਦੇ ਸ਼ੁੱਡ ਬੀ ਅਵੇਲੇਬਲ ਆਲ ਦ ਟਾਈਮ, ਹੈ ਨਾ। ਤੁਹਾਨੂੰ ਜੇ ਕੁਐਸਚਨ ਹੋਣ, ਤੁਹਾਡੇ ਫੋਨ ਆਨਸਰ ਹੋਣ, ਠੀਕ ਹੈ ਜੀ। ਫੋਨ ਤੁਸੀਂ ਤਾਂ ਹੀ ਅਵੇਲੇਬਲ ਰਹਿ ਸਕਦੇ ਹੋ ਇਫ ਯੂ ਆਰ ਫੁੱਲ ਟਾਈਮ ਕਮਿਟਡ ਟੂ ਦਿਸ ਪ੍ਰੋਫੈਸ਼ਨ, ਹੈ ਨਾ ਜੀ। ਬਿਲਕੁਲ ਜੀ, ਠੀਕ ਹੈ ਜੀ। ਐਂਡ ਦੈਨ ਬਿਕਾਜ਼ ਇਹਦੇ ਤੇ ਮੈਨੂੰ ਇਹ ਵੀ ਲੱਗਦਾ ਹੈਗਾ ਕਿਉਂਕਿ ਦੇਖੋ ਤੁਸੀਂ ਮੇਰੇ ਤੋਂ ਕੋਈ ਪ੍ਰੋਡਕਟ ਲੈ ਰਹੇ ਹੋ, ਚਾਹੇ ਲਾਈਫ ਦਾ ਹੈਗਾ, ਚਾਹੇ RESP ਆ, ਇੱਕ ਰਿਲੇਸ਼ਨਸ਼ਿਪ ਬਣ ਜਾਂਦਾ, ਇੱਕ ਟਰਸਟ ਹੁੰਦਾ, ਹੈ ਨਾ ਜੀ ਤੁਹਾਨੂੰ। ਤੇ ਮੈਂ ਜੇ ਮੈਂ ਐਡਵਾਈਸ ਦੇ ਰਹੀ ਹਾਂ, ਹੈ ਨਾ, ਇਟਸ ਨਾਟ ਵੀ ਮੈਂ ਇਹ ਨਹੀਂ ਹੈਗਾ ਕਿ ਮੈਂ ਆਪਦੀ ਸੇਲ ਕੀਤੀ ਤੇ ਆਮ ਡਨ, ਹੈ ਨਾ। ਦੈਨ ਤੁਹਾਡੀ ਰਿਲੇਸ਼ਨਸ਼ਿਪ ਤੁਸੀਂ ਕੱਲ ਨੂੰ ਵੀ ਮੇਰੇ ਕੋਲ ਰਹਿ ਲਈ, ਮੇਰੇ ਤੱਕ ਨਹੀਂ ਸੀਮਤ, ਪਿੱਛੇ ਵੀ ਜਾਣਾ, ਉਹ ਪਿੱਛੇ ਵੀ ਜਾਣਾ ਹੈਗਾ। ਤੇ ਕੱਲ ਨੂੰ ਮੇਰੀ ਜ਼ਿੰਮੇਵਾਰੀ ਬਣਦੀ ਹੈ ਕਿ ਮੈਂ ਤੁਹਾਨੂੰ ਸਹੀ ਗਾਈਡੈਂਸ ਦੇਵਾਂ, ਠੀਕ ਹੈ ਜੀ। ਸੋ ਇਹੀ ਹੈ ਜੀ, ਅਸੀਂ ਇਹ ਵੀ ਨਹੀਂ ਕਹਿੰਦੇ ਵੀ ਸਾਡੇ ਕੋਲ ਹੀ ਆਓ, ਨਾ। ਤੇ ਕਿਸੇ ਕੋਲ ਵੀ ਜੇ ਤੁਹਾਨੂੰ ਚੰਗਾ ਕੋਈ ਭਰੋਸੇ ਵਾਲਾ ਮਿਲਦਾ ਉਹਦੇ ਕੋਲ ਜਾਓ, ਕਿਉਂਕਿ ਅਵੇਅਰਨੈਸ ਇੱਥੇ ਆਪਣੀ ਕਮਿਊਨਿਟੀ 'ਚ ਬਹੁਤ ਘੱਟ ਆ ਹਜੇ, ਕਈਆਂ ਨੂੰ ਤਾਂ ਪਤਾ ਹੀ ਨਹੀਂ ਹੈਗਾ। ਸੋ ਇਹੀ ਸਾਡਾ ਨੈਕਸਟ ਹੋਰ ਵੀਡੀਓ ਵੀ ਆਉਣਗੀਆਂ ਭੈਣਾਂ, ਤੇ ਆਪਾਂ ਹੋਰ ਕਵਰ ਕਰਾਂਗੇ ਟਰੱਕਾਂ ਵਾਲਿਆਂ ਦੇ ਕਿੱਦਾਂ ਲਾਈਫ ਇੰਸ਼ੋਰੈਂਸ ਬਹੁਤ ਨਹੀਂ ਕਰਾਉਂਦੇ, ਬਾਅਦ 'ਚ ਆਪਾਂ ਚਲੋ ਮੈਨੂੰ ਮਾਫੀ ਦਿਓ, ਆਪਾਂ ਫੰਡ ਰੇਜ ਕਰਦੇ ਆਪਾਂ ਪੈਸੇ ਮੰਗਦੇ, ਹੈ ਨਾ, ਤੇ ਉਹ ਉਹਨਾਂ ਦੀ ਆਪਾਂ ਨੂੰ ਲੋੜ ਹੀ ਨਹੀਂ ਪੈਣੀ ਜੇ ਆਪਾਂ ਉਹ ਅਵੇਅਰਨੈਸ ਆ ਗਈ। ਸੋ ਨੈਕਸਟ ਵੀਡੀਓ ਦੀ ਵੇਟ ਕਰੋ, ਆਪਾਂ ਸਾਰੀਆਂ ਕਵਰ ਕਰਾਂਗੇ ਟਰੱਕਾਂ ਵਾਲੇ ਵੀਰਾਂ, ਤੇ ਜ਼ਰੂਰ ਉਹ ਵੀਡੀਓ ਦੇਖਣੀ। ਸੋ ਮਿਲਦੇ ਜੀ ਨੈਕਸਟ ਵੀਡੀਓ 'ਚ। ਸਤਿ ਸ਼੍ਰੀ ਅਕਾਲ ਜੀ। ਓਕੇ ਜੀ, ਸਤਿ ਸ਼੍ਰੀ ਅਕਾਲ ਜੀ, ਥੈਂਕ ਯੂ ਸੋ ਮਚ, ਥੈਂਕ ਯੂ ਜੀ।